गुरदासपुर के गांव चौधरीवाल में कैबिनेट मंत्री विक्रमजीत सिंह मजीठिया पहुंचे और वहां उनकी तरफ से विकास कार्यों का नींव पत्थर रखा। पत्रकारों से बातचीत करते हुए विक्रमजीत सिंह मजीठिया का कहना था कि नवजोत सिंह सिद्धू के कांग्रेस में आने से पार्टी दो फाड़ हुई है और अब कांग्रेसी नेता आपस में ही लड़ेंगे। पंजाब के पूरे मुख्यमंत्री वहीं कैप्टन अमरिंदर सिंह की तरफ से दिए गए बयान की मजीठिया को जेल में बंद किया जाएगा, पर जवाब देते हुए विक्रमजीत सिंह मजीठिया का कहना था कि कैप्टन उन्हें देखे तो उसके हाथ पैर कांपते हैं और वहीं उन्होंने भगवंत मान पर भी टिप्पणी की और उनका कहना था कि कोई भी नेता उनका कुछ नहीं कर सकता, चाहे अरविंद केजरीवाल चूहा भी आ जाए। ਉਹਦੇ ਹੱਥ ਤਾਂ ਮੇਰਾ ਨਾਂ ਸੁਣਨ ਦੀ ਕੰਬਣ ਲੱਗ ਪੈਂਦੇ, ਉਹਨੂੰ ਕੀ ਫੜਦਾ ਮੈਨੂੰ ਮਾਰੇ ਜੀ ਨੇ ਭਗਵੰਤ ਮਾਨ ਸੋਫੀ ਨਹੀਂ, ਉਹ ਸੋਫੀ ਸੀ ਕਿ ਪੀਤੀ ਸੀ ਜਦੋਂ ਬੋਲ ਉਹਨੂੰ ਪੁੱਛ ਲਿਓ। ਉਹਨਾਂ ਲੱਤਾਂ ਦੀ ਇੰਨੀ ਜਾਨ ਨਹੀਂ ਹੈ ਨਾ ਤਿੰਨਾਂ ਚਾਰਾਂ 'ਚ, ਉਹ ਕੇਜਰੀਵਾਲ ਚੂਹਾ ਜਾ ਵੀ ਮੈਨੂੰ ਕੱਖ ਨਹੀਂ ਕਰ ਸਕਦਾ, ਤੁਹਾਨੂੰ ਸਿੱਧੀ ਜੀ ਗੱਲ ਆ। ਪਹਿਲਾਂ ਹੀ ਪਤਾ ਸੀ ਜੀ ਕਾਂਗਰਸ 'ਚ ਬਹੁਤ ਜ਼ਿਆਦਾ ਫੁੱਟ ਹੈ ਜੀ, ਸਿੱਧੂ ਦੀ ਤੇ ਕੈਪਟਨ ਅਮਰਿੰਦਰ ਸਿੰਘ ਦੀ ਵੀ ਜਿਹੜੀ ਰਾਜਨੀਤੀ ਆ ਉਹ ਬੜੀ ਕਲੀਅਰ ਹੈ। ਕਾਂਗਰਸ ਹਾਈ ਕਮਾਂਡ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਨਹੀਂ ਲਾਉਂਦੀ, ਨਵਜੋਤ ਸਿੰਘ ਸਿੱਧੂ ਨੂੰ ਉੱਥੇ ਲਿਆਉਣਾ ਇਕੱਲਾ ਇੱਕ ਨਵੇਂ ਦੋ ਫਾੜ ਹੋਣ ਦਾ ਇੱਕ ਨਵਾਂ ਕਾਰਨ ਬਣਨਾ। ਕਦੇ ਉਹ ਕਹਿ ਰਹੇ ਡੈਪਟੀ ਚੀਫ ਮਿਨਿਸਟਰ ਬਣਾਇਆ ਜਾਊਗਾ, ਉਹ ਕਹਿ ਰਹੇ ਮੈਨੂੰ ਤਾਂ ਪਤਾ ਨਹੀਂ। ਪ੍ਰਤਾਪ ਸਿੰਘ ਬਾਜਵਾ ਵਾਲੇ ਦਾਅ 'ਤੇ ਬੈਠੇ ਆ, ਇਸ ਲਈ ਉੱਥੇ ਤਾਂ ਜਿੰਨੇ ਲੀਡਰ ਹੈਗੇ ਉਹ ਸਭ ਆਪਦੀ ਦਾਤ ਹੈ, ਆਪੋ ਤਾੜੀ ਤਾਂ ਬੜੀ ਕਲੀਅਰ ਹੈ। ਕਾਂਗਰਸ ਨੇ ਤਾਂ ਆਪ ਹੀ ਲੜ ਲੜ ਹੰਭ ਜਾਣਾ। ਦੇਖੋ ਜੀ ਮੈਂ ਕਿਸੇ ਬਾਰੇ ਕੀ ਟਿੱਪਣੀ ਕਰ ਸਕਦਾ, ਜਿਹੜੇ ਲੋਕ ਦਲ ਬਦਲੂ ਨੇ, ਜਿਹੜੇ ਸੌਦੇਬਾਜ਼ੀ ਸਿਰੇ ਚੜ੍ਹਨ 'ਤੇ ਅੱਜ ਉਹ ਟਿਕਟਾਂ ਦੇ ਲਈ ਉੱਥੇ ਜਾ ਬੈਠੇ ਆ, ਉਹਨਾਂ ਨੂੰ ਉਹਨਾਂ ਦੀ ਰਾਜਨੀਤੀ ਮੁਬਾਰਕ ਹੈ ਜੀ। ਜੋ ਮਰਜ਼ੀ ਕਰਨ, ਲੋਕਾਂ ਨੇ ਫੈਸਲਾ ਕਰਨਾ ਕਿ ਕੀ ਉਹਨਾਂ ਨੇ ਦਲ ਬਦਲੂਆਂ ਨੂੰ ਸੌਦੇਬਾਜ਼ਾਂ ਨੂੰ ਮੂੰਹ ਲਾਉਣਾ ਕਿ ਨਹੀਂ ਲਾਉਣਾ। ਪੰਕਜ ਪਾਂਧੀ, ਦਿਵਿਆ ਪੰਜਾਬ ਟੀਵੀ, ਫਤਿਹਗੜ੍ਹ ਚੂੜੀਆਂ।